दोस्तों दो बड़े गंभीर मुद्दों के उत्ते जिहड़ी मैं चर्चा कर लगा और पिछले दिनों तो कल ही भी इस मुद्दों के उत्ते बोल रहे थे और दुख इस गल का लगा कि पिछले 10 साल जदों तुहाडी सरकार रही आ तुसी आप भी तो वह कुछ करते रहे जे। सो मैं उन्होंने ये जरूर कहूँगा कि गलतियां जब दूसरों की गिनाया करो तो पहले खुद के गिरे बहान में झांक कर आया करो, बस एवं लोगों को मूर्ख ना बनाई जाया करो। तुसी दोवें एक दूजे को गाला कढ के पहले मुद्दे ते मैं आने लगा कि रेत दियां खड्डां पिछले साल नीलाम कीतियां गईयां सी 300 करोड़ रुपये के करीब करीब और उहदी महीना किश्त जिहड़ी बनती सी 25 करोड़ रुपया जिहड़ा इन्हां सरकार नूं जमा कराउणा हुंदा सी हर महीने वह किश्त बनती सी और मेरा नहीं ख्याल वो पूरे पैसे भी जमा कराए गए महीने के महीने तो खड्डा कितने नीलाम हो रेता कितों निकलती रही है किन्नी वारी अखबारों च आता रहा तो पूरे मापदंडा नाल भी रेता नहीं कढ़ी गई जिन्नी मर्जी इन्हों चाहिए सी और जिन्नी इन्हों की विकती सी कढ़ी गए। इस गल का मुख्यमंत्री अमरिंदर सिंह ने ये उत्ते हैलीकॉप्टर राही दौरा किया सारिया खड्डा का और वो मन्ने भी सीगे कि नजायज माइनिंग जिहड़ी हो रही है पंजाब दे विच ते जदों ये खड्डा लॉट कीतियां गईयां सी माइनिंग मिनिस्टर वालों बड़ियां टारां मारियां गईयां सी कि 300 करोड़ रुपया जिहड़ा असीं वटिया ते मैं उदों भी कहा सीगा कि जिन्ने पैसे तुसीं वटे आ इस नालों वध पंजाब दे जिहड़े बन्नां दा नुकसान हो जांदा इन्हां दीआं रेता कढ कढ के ते गड्डियां जा के उहदी रिपेयर दे उत्ते ज़्यादा खर्चा आ जांदा और हड़ां दे विच पूरे पंजाब के लोगों को भुगतना पिया नजायज माइनिंग दे करके किहड़े किहड़े बन्न टुटे ते किन्ना किन्ना नुकसान होया ते हुण की कीता इन्हां नवां चन्न जिहड़ा चाढ़िया बकाया की लैणा सीगा बन्ना दा नुकसान ते नजायज माइनिंग दा जिहड़ा जुर्माना करन दी बजाए इन्हां दीआं खड्डां कैंसल करन दी बजाए 1 मई 2020 नूं ठेकेदारां ने चिट्ठी दित्ती कि साडे पैसे नहीं पूरे हो रहे सानूं जिहड़े पैसे माफ कर दित्ते जाण ते जिथे सरकारी चिट्ठियां सारे पंजाब नूं सारे हिंदुस्तान नूं पता है कि 6-6 महीने साल साल दफ्तर दे विच रुलदियां रहिंदियां इन्हां दी 1 मई नूं चिट्ठी जांदी है और 12 मई नूं सरकार फैसला कर दिंदी है करफ्यू दे दौरान ही इन्हां दी किश्त जिहड़ी 25 करोड़ तों घटा के सीधी सीधी 4.85 करोड़ रुपये दे उत्ते कर दित्ती जांदी है भी 20 करोड़ तों वध इन्हां नूं महीने दी छोट दे दित्ती जांदी करोना दा बहाना बना के जबकि रेता च इनवॉल्व विधायक इह ते पहलां ही कई वारी सीएम दे उत्ते दबाव पा चुके कि साडे पैसे भी वापस कर दित्ते जाण रेता भी पूरा साल कढ ली पैसे भी वापस मंगते रहिंदे आ। याद करा दिया जो बोली हुई सी एक खड्ड की कीमत जिहड़ी बोली दित्ती गई सी 60 करोड़ रुपया उहदी बोली गई ते उस तों सीधी एक बंदे ने बोली दे दित्ती 600 करोड़ रुपये दे उत्ते ते की पली ली गई कि जीरो जिहड़ी उह कलैरिकल मिसटेक है गलती नाल लग गई है। इत्थे मैं बोली का तरीका लगा दसण असलीयत यह सी कि 60 तों बाद 62 करोड़ बोली जानी सी जदों 600 करोड़ रुपया की कीमत भर दित्ती गई फिर किहड़े माई दे लाल ने 601 भरनी सी असल चो 60 करोड़ दे उत्ते बोली रोकनी सी और 600 वाला जिहड़ा टेंडर लिया नहीं गया तो 60 करोड़ वालों को दे दित्ती गई जबकि एक कलैरिकल मिसटेक दसी गई सी इहदे बदले बोली कैंसल होनी चाहीदी सी ना कि जीरो टाउणी चाहीदी सी रहिंदी खूंदी कसर सरकार ने और पैसे जिहड़े माफ करके कढ दित्ती इन्हां नूं रेत माफिया। मैं पुछना चाहुंदा किन्ना हावी है किन्ने क तगड़े लोग इहदे विच इनवॉल्व ने कि सीएम स्पैशल विजिट करके आवे नजायज माइनिंग बंद ना होवे उहदे कहण ते परचे देण तों बावजूद भी खाना पूर्ति करन दे बावजूद भी सीएम दे ध्यान च होवे ते फिर रेत बंद ना होवे। इत्थे ते मैं इहो कहूंगा कि वजह बेरंगी गुलजार कहूं या ना कहूं कौन कितना है गुनहगार कहूं या ना कहूं। सवाल यह है कि एक दो विधायकां ते ठेकेदारां दे कहण दे उत्ते 8-10 दिन दे विच ही मीटिंग करके फैसला लिया जांदा करोड़ां दी माफी जिहड़ी इन्हां चंद बंदिआं दे कहण ते दे दित्ती जांदी है उत्थे दूजे पासे पंजाब दे लखां लोक दुहाई दे दे मर गए कि साडे बिजली दे बिल माफ कर दिओ घरां दे ते की माफ करने सी जिहड़े कमर्शियल अदारे चले भी नहीं जिथे बिजली वरती भी नहीं गई वह भी बिल जिहड़े माफ नहीं कीते। हुण मैं इन्हां नूं पुछणा चाहुंदा कि इह जिहड़ी सरकार है लोकां दीआं सहूलतां लई सरकार बणी है कि MLA नूं ठगियां मराउण लई बणी है। कैप्टन साहब गुस्सा ना करिओ मेरी गल दा 2002 तों 2007 वाली सरकार
ਤੁਸੀਂ ਵਿਧਾਇਕਾਂ ਨੂੰ ਬਗਾਵਤ ਤੋਂ ਰੋਕਣ ਲਈ ਉਹਨਾਂ ਦੀਆਂ ਠੱਗੀਆਂ ਫੜ ਫੜ ਕੇ ਡਰਾ ਡਰਾ ਕੇ ਰੋਕੀ ਸੀ ਤੇ ਹੁਣ ਜਿਹੜੀ 2017 ਤੋਂ 22 ਵਾਲੀ ਸਰਕਾਰ ਆ ਉਹ ਆਪਣੀ ਬਗਾਵਤ ਰੋਕਣ ਲਈ ਤੁਸੀਂ ਇਹਨਾਂ ਨੂੰ ਠੱਗੀਆਂ ਮਰਾ ਮਰਾ ਕੇ ਚਲਾ ਰਹੇ ਹੋ। ਤੁਸੀਂ ਉਹ ਕੈਪਟਨ ਅਮਰਿੰਦਰ ਸਿੰਘ ਰਹੇ ਹੀ ਨਹੀਂ। ਮੈਂ ਤੁਹਾਨੂੰ ਜ਼ਰੂਰ ਕਹੂੰਗਾ ਇਹ ਗੱਲ ਕਿ ਤੁਰ ਗਏ ਯਾਰ ਮੁਹੱਬਤਾਂ ਵਾਲੇ, ਤੁਰ ਗਏ ਯਾਰ ਮੁਹੱਬਤਾਂ ਵਾਲੇ, ਨਾਲ ਹੀ ਲੈ ਗਏ ਹਾਸੇ। ਦਿਲ ਨਹੀਂ ਲੱਗਦਾ ਮੁਹੰਮਦ ਬਖਸ਼ਾ ਜਾਈਏ ਕਿਹੜੇ ਪਾਸੇ। ਕੈਪਟਨ ਸਾਹਿਬ, ਇੰਨੀ ਛੋਟ 20 ਕਰੋੜ ਰੁਪਈਏ ਦੀ ਤੁਸੀਂ ਇੰਡਸਟਰੀ ਦੇ ਉੱਤੇ, ਦੁਕਾਨਦਾਰਾਂ ਦੇ ਉੱਤੇ, ਬੱਚਿਆਂ ਦੀਆਂ ਕਿਤਾਬਾਂ ਦੇ ਉੱਤੇ, ਦਵਾਈਆਂ ਤੇ ਦਿੱਤੀ ਹੁੰਦੀ ਤੇ ਤੁਸੀਂ ਆਪਣੀ ਦੁਬਾਰਾ ਮੁੱਖ ਮੰਤਰੀ ਜਿਹੜਾ ਬਣਦੀ ਉਹਦੀ ਨੀਂਹ ਬੰਨ੍ਹ ਲੈਂਦੇ। ਇੱਕ ਪਾਸੇ ਤੇ ਤੁਸੀਂ ਕੋਵਿਡ ਰਿਲੀਫ ਫੰਡ ਦੇ ਨਾਂ ਦੇ ਉੱਤੇ ਲੋਕਾਂ ਕੋਲੋਂ ਪੈਸਾ ਮੰਗ ਰਹੇ ਹੋ ਤੇ ਇੱਕ ਪਾਸੇ ਸਰਕਾਰ ਦਾ ਜਿਹੜਾ ਬਣਦਾ ਹੱਕ ਹੈ ਉਹ ਇਹਨਾਂ MLA ਦੇ ਕਹਿਣ ਦੇ ਉੱਤੇ ਛੱਡ ਰਹੇ ਹੋ। ਰੇਤਾ ਵਾਲਿਆਂ ਨੂੰ ਮਹੀਨੇ ਦਾ 20 ਕਰੋੜ ਰੁਪਈਆ ਛੱਡ ਕੇ ਤੁਸੀਂ 2 ਮਹੀਨੇ ਉਹਦੇ ਬਦਲੇ ਲੋਕਾਂ ਨੂੰ ਕੀ ਛੱਡਿਆ? ਉਹਨਾਂ ਨੂੰ ਤੇ ਤੁਸੀਂ 20 ਕਰੋੜ ਰੁਪਈਆ ਛੱਡ ਦਿੱਤਾ, ਉਹਨਾਂ ਲੋਕਾਂ ਨੂੰ ਕੀ ਛੱਡਿਆ ਗਿਆ ਜਿਹੜੇ ਭੁੱਖੇ ਮਰ ਰਹੇ ਆ? ਆਪਣੀਆਂ ਦੁਕਾਨਾਂ, ਛੋਟੀਆਂ ਫੈਕਟਰੀਜ਼ ਤੇ ਛੋਟੀਆਂ ਛੋਟੀਆਂ ਜਿਹੜੀਆਂ ਘੱਟ ਜ਼ਮੀਨ ਵਾਲੇ ਜ਼ਿਮੀਂਦਾਰ ਆ ਉਹ ਵੱਡੇ ਲੋਕਾਂ ਨੂੰ ਵੇਚਣ ਲਈ ਮਜਬੂਰ ਹੋ ਗਏ, ਆਪਣੇ ਟੱਬਰ ਨੂੰ ਪਾਲਣ ਲਈ, ਆਪਣੇ ਘਰ ਦਾ ਗੁਜ਼ਾਰਾ ਕਰਨ ਲਈ। ਗੱਲ ਤੇ ਉਹ ਹੋਈ ਕਿ ਤਗੜੇ ਦਾ ਮਰ ਗਿਆ ਕੁੱਤਾ ਤੇ ਪੂਰਾ ਪਿੰਡ ਨਹੀਂ ਸੁੱਤਾ, ਮਾੜੇ ਦੀ ਮਰ ਗਈ ਮਾਂ ਤੇ ਕੋਈ ਨਹੀਂ ਲੈਂਦਾ ਨਾਂ। ਦੂਜਾ ਮੁੱਦਾ ਹੁਣ ਮੈਂ ਸ਼ਰਾਬ ਦਾ ਤੁਹਾਡੇ ਸਾਹਮਣੇ ਲੈ ਕੇ ਆਉਣ ਲੱਗਾ। ਕੈਪਟਨ ਸਾਹਿਬ, ਜਿੰਨਾ ਜ਼ੋਰ ਤੁਸੀਂ ਇਹ ਰੈਵਨਿਊ ਦਾ ਬਹਾਨਾ ਬਣਾ ਕੇ ਸ਼ਰਾਬ ਦੇ ਠੇਕੇ ਖਿਲਾਉਣ ਦੇ ਉੱਤੇ ਲਾ ਦਿੱਤਾ, ਇੰਨਾ ਜ਼ੋਰ ਹਦਾਇਤਾਂ ਜਾਰੀ ਕਰਕੇ ਬੱਚਿਆਂ ਦੀ ਪੜ੍ਹਾਈ ਸ਼ੁਰੂ ਕਰਾਉਣ ਦੇ ਉੱਤੇ ਲਾਉਂਦੇ ਕਿਉਂਕਿ ਲੋਕਾਂ ਦੀ ਨਜ਼ਰ 'ਚ ਤੁਹਾਡੀ ਬਹੁਤ ਇੱਜ਼ਤ ਵੱਧਦੀ ਜੇ ਤੁਸੀਂ ਪੜ੍ਹਾਈ ਵੱਲ ਧਿਆਨ ਦਿੰਦੇ। ਇੱਕ ਪੀੜ੍ਹੀ ਖਰਾਬ ਹੋ ਰਹੀ ਆ ਸਾਡੀ, ਪਹਿਲੀ ਪੀੜ੍ਹੀ ਸਾਡੀ ਮਾਹੌਲ ਖਰਾਬ ਪੰਜਾਬ ਦਾ ਰਿਹਾ ਉਹਦੇ ਕਰਕੇ ਖਰਾਬ ਹੋ ਗਈ, ਦੂਜੀ ਪੀੜ੍ਹੀ ਸਾਡੀ ਨਸ਼ਿਆਂ ਨੇ ਖਰਾਬ ਕਰ ਦਿੱਤੀ, ਤੀਜੀ ਪੀੜ੍ਹੀ ਸਾਡੀ ਬਾਹਰਲੇ ਮੁਲਕਾਂ 'ਚ ਚਲ ਗਈ, ਜੇ ਚੌਥੀ ਪੀੜ੍ਹੀ ਇਸ ਬਿਮਾਰੀ ਦੀ ਆੜ ਦੇ ਵਿੱਚ, ਚੌਥੀ ਪੀੜ੍ਹੀ ਵੀ ਸਾਡੀ ਖਰਾਬ ਹੋ ਰਹੀ ਆ। ਤੁਸੀਂ ਉਹੀ ਕੈਪਟਨ ਅਮਰਿੰਦਰ ਸਿੰਘ ਜੇ ਜਿਨ੍ਹਾਂ ਨੇ ਹੱਥ 'ਚ ਗੁਟਕਾ ਫੜ ਕੇ ਨਸ਼ਾ ਬੰਦ ਕਰਨ ਦੀ ਸਹੁੰ ਖਾਧੀ ਸੀ ਤੇ ਜਿਹੜੇ ਹੁਣ ਘਰ ਘਰ ਸ਼ਰਾਬ ਦੀ ਹੋਮ ਡਿਲੀਵਰੀ ਜਿਹੜੀ ਕਰਨ ਲਈ ਦਬਾਅ ਪਾ ਰਹੇ ਜੇ, ਤੁਸੀਂ ਉਹ ਕੈਪਟਨ ਅਮਰਿੰਦਰ ਸਿੰਘ ਜੇ? ਜੇ ਰੈਵਨਿਊ ਤੁਹਾਡਾ ਸਿਰਫ ਮਕਸਦ ਆ ਤੇ ਫਿਰ ਸ਼ਰਾਬ ਦੇ ਨਾਲ ਨਾਲ ਸਮੈਕ, ਅਫੀਮ, ਗਾਂਜਾ, ਕੈਪਸੂਲ, ਇਹਨਾਂ ਸਾਰੀਆਂ ਚੀਜ਼ਾਂ ਦੀ ਹੋਮ ਡਿਲੀਵਰੀ ਸ਼ੁਰੂ ਕਰਾ ਦਿਓ। ਹਾਲਾਤ ਇਹ ਹੈ ਕਿ ਠੇਕੇਦਾਰ ਠੇਕੇ ਖੋਲ੍ਹਣਾ ਨਹੀਂ ਚਾਹੁੰਦੇ, ਉਹ ਆਪਣੀ ਜਮ੍ਹਾਂ ਰਕਮ ਵੀ ਤੁਹਾਨੂੰ ਛੱਡਣ ਨੂੰ ਤਿਆਰ ਨੇ। ਪਾਲਿਸੀ 'ਚ ਲਿਖਿਆ ਕਿ ਜੇ ਪੈਸੇ ਜਮ੍ਹਾਂ ਨਹੀਂ ਕਰਾਉਣਗੇ ਤੇ ਸਿਰਫ ਇਹਨਾਂ ਦਾ ਲਾਇਸੈਂਸ ਜਿਹੜਾ ਉਹ ਰੱਦ ਕਰ ਦਿੱਤਾ ਜਾਊਗਾ ਔਰ ਇਹਨਾਂ ਦੇ ਪੈਸੇ ਜਿਹੜੇ ਜ਼ਬਤ ਕਰ ਦਿੱਤੇ ਜਾਣਗੇ। ਇਹ ਤੁਹਾਨੂੰ ਲਿਖ ਕੇ ਦੇ ਰਹੇ ਆ, ਇਕੱਲਾ ਇਕੱਲਾ ਬੰਦਾ ਤੁਹਾਨੂੰ ਨੋਟਿਸ ਦੇ ਰਿਹਾ, ਠੇਕੇਦਾਰ ਚਿੱਠੀਆਂ ਲਿਖ ਰਹੇ ਆ ਕਿ ਅਸੀਂ ਠੇਕੇ ਨਹੀਂ ਚਲਾਉਣਾ ਚਾਹੁੰਦੇ, ਪਰ ਸਰਕਾਰ ਵੱਲੋਂ ਉਹਨਾਂ ਨੂੰ ਕਿਹਾ ਜਾ ਰਿਹਾ ਕਿ ਜੇ ਤੁਸੀਂ ਠੇਕੇ ਨਾ ਖੋਲ੍ਹੇ ਤੇ ਤੁਹਾਡੇ ਉੱਤੇ ਪਰਚੇ ਦਰਜ ਕਰ ਦਿੱਤੇ ਜਾਣਗੇ। ਮੇਰੇ ਖਿਆਲ ਦੇ ਵਿੱਚ ਪੂਰੀ ਦੁਨੀਆ 'ਚ ਧਿਆਨ ਮਾਰ ਲੈਣ ਲੋਕੀ, ਇਹ ਦੁਨੀਆ ਦੀ ਪਹਿਲੀ ਸਰਕਾਰ ਹੋਊਗੀ ਜਿਹੜੀ ਨਸ਼ਾ ਵੇਚਣ ਦੇ ਉੱਤੇ ਪਰਚਾ ਨਹੀਂ ਦੇ ਰਹੀ, ਨਸ਼ਾ ਨਾ ਵੇਚਣ ਦੇ ਉੱਤੇ ਪਰਚਾ ਦੇ ਰਹੀ ਆ। ਕੈਪਟਨ ਸਾਹਿਬ, ਇੰਨੀਆਂ ਸਖਤ ਹਦਾਇਤਾਂ ਤੇ ਅਫਗਾਨਿਸਤਾਨ ਸਰਕਾਰ ਨੇ ਨਹੀਂ ਕੀਤੀਆਂ ਹੋਣੀਆਂ ਪੰਜਾਬ 'ਚ ਨਸ਼ਾ ਭੇਜਣ ਲਈ, ਜਿੰਨੀਆਂ ਸਖਤ ਹਦਾਇਤਾਂ ਤੁਸੀਂ ਇਹ ਜਿਹੜੇ ਨਸ਼ੇ ਘਰ ਘਰ ਪਹੁੰਚਾਉਣ ਲਈ ਕਰ ਰਹੇ ਹੋ, ਡਬਲ ਪਾਲਿਸੀ ਕਿਉਂ ਆ ਤੁਹਾਡੀ? ਇੱਕ ਪਾਸੇ ਰੇਤਾ ਦੇ ਪੈਸੇ ਛੱਡ ਰਹੇ ਹੋ ਜਿਹੜੇ ਸਰਕਾਰ ਦੇ ਬਣਦੇ ਆ ਤੇ ਸ਼ਰਾਬ ਦੇ ਪੈਸੇ ਉਹਨਾਂ ਨੂੰ ਕਹਿ ਕੇ ਲੈ ਰਹੇ ਹੋ ਕਿ ਠੇਕੇ ਚਲਾਓ। ਕੀ ਗੱਲ, ਰੇਤਾ ਦੇ ਪੈਸੇ ਨਾਲ ਰੈਵਨਿਊ ਨੂੰ ਘਾਟਾ ਨਹੀਂ ਹੈਗਾ? ਕਾਰਨ ਕੀ ਹੈ? ਉਹਦੇ ਵਿੱਚ ਵਿਧਾਇਕ ਸ਼ਾਮਿਲ ਨੇ ਤੁਹਾਡੇ। ਦੂਜੀ ਚੀਜ਼ ਤੁਹਾਡੇ ਦਿਮਾਗ 'ਚ ਕਦੀ ਨਹੀਂ ਆਇਆ, ਤੁਹਾਨੂੰ ਕਿਸੇ ਨੇ ਸਲਾਹ ਨਹੀਂ ਦਿੱਤੀ ਕਿ ਲੋਕ ਵਿਹਲੇ ਨੇ ਲੋਕਡਾਊਨ ਦੇ ਦੌਰਾਨ ਸ਼ਰਾਬ ਜ਼ਿਆਦਾ ਪੀਣਗੇ, ਲੜਾਈ ਝਗੜੇ ਜ਼ਿਆਦਾ ਵਧਣਗੇ, ਬਿਮਾਰੀਆਂ ਨਾਲ ਅੱਗੇ ਜੂਝ ਰਹੇ ਹਾਂ, ਘਰੇਲੂ ਹਿੰਸਾ ਵਧੂਗੀ, ਜਿਹੜੇ ਬਾਪ ਸ਼ਰਾਬ ਪੀਂਦੇ ਆ ਉਹ ਘਰ ਦਾ ਸਮਾਨ ਤੱਕ ਵੇਚ ਕੇ ਆਪਣੀ ਸ਼ਰਾਬ ਲਿਆਉਣਗੇ। ਇਹਨਾਂ ਚੀਜ਼ਾਂ ਬਾਰੇ ਤੁਸੀਂ ਕਦੀ ਧਿਆਨ ਨਹੀਂ ਦਿੰਦੇ। ਸਰਕਾਰ ਤੇ ਬਣੀ ਸੀ ਇਹ ਸਭ ਰੋਕਣ ਲਈ, ਰੇਤਾ, ਸ਼ਰਾਬ, ਕੇਬਲ, ਸਕੂਲ ਮਾਫੀਆ, ਡਰੱਗ ਮਾਫੀਆ, ਟਰਾਂਸਪੋਰਟ ਮਾਫੀਆ, ਨਸ਼ਾ ਮਾਫੀਆ ਰੋਕਣ ਲਈ, ਤੇ ਇਹ ਸਰਕਾਰ ਆਪ ਹੀ ਉਹ ਸਾਰੇ ਕੰਮ ਕਰਨ ਲੱਗ ਪਈ। ਤੁਹਾਡੇ ਮੰਤਰੀ MLA ਸਾਰੇ ਹੀ ਉਹ ਕੰਮ ਫੜ ਲਏ ਜੋ ਪਿਛਲੀ ਸਰਕਾਰ ਕਰਦੀ ਰਹੀ ਹੈ। ਸੋ ਇਹ ਗੱਲ ਖੂਬ ਇਹਦੇ ਉੱਤੇ ਢੁੱਕਦੀ ਹੈ ਕਿ ਇਹ ਬੰਦ ਕਰਾਨੇ ਆਏ ਥੇ ਤਵਾਇਫੋਂ ਕੇ ਕੋਠੇ, ਇਹ ਬੰਦ ਕਰਾਨੇ ਆਏ ਥੇ ਤਵਾਇਫੋਂ ਕੇ ਕੋਠੇ, ਮਗਰ ਸਿੱਕੋ ਕੀ ਖਨਕ ਦੇਖ ਕਰ ਖੁਦ ਹੀ ਮੁਜਰਾ ਕਰ ਬੈਠੇ। ਕੈਪਟਨ ਸਾਹਿਬ, ਜੇ ਤੁਸੀਂ ਸਿਰਫ ਰੈਵਨਿਊ ਦੀ ਗੱਲ ਕਰਦੇ ਹੋ, ਸਰਕਾਰ ਜਿਹੜੀ ਸਿਰਫ ਰੈਵਨਿਊ ਸ਼ਰਾਬ ਦਾ ਇਕੱਠਾ ਕਰਕੇ ਚੱਲਦੀ ਹੈ, ਤੇ ਇਹ ਧਾਰਨਾ ਤੁਹਾਡੀ ਬਿਲਕੁਲ ਗਲਤ ਹੈ ਕਿ ਅਸੀਂ ਇੰਨੇ ਗਰਕ ਚੁੱਕੇ ਹਾਂ, ਪੰਜਾਬੀ ਇੰਨੇ ਗਲਤ ਹੋ ਚੁੱਕੇ ਹਾਂ, ਇੰਨੇ ਵਿਗੜ ਚੁੱਕੇ ਹਾਂ ਕਿ ਸਾਡੇ ਸੂਬੇ ਦੀ ਤਰੱਕੀ ਲਈ, ਸਾਡੇ ਸੂਬੇ ਦੀਆਂ ਤਨਖਾਹਾਂ ਦੇਣ ਲਈ ਨਸ਼ਾ ਵੇਚ ਕੇ ਰੈਵਨਿਊ ਇਕੱਠਾ ਕੀਤਾ ਜਾ ਸਕਦਾ। ਰੈਵਨਿਊ ਇਕੱਠਾ ਕਰਨ ਦੇ ਹੋਰ ਬੜੇ ਤਰੀਕੇ ਆ, ਤੁਸੀਂ ਲਿਖ ਲਓ। ਤੁਹਾਨੂੰ ਅੱਗੇ ਵੀ ਕਈ ਬੁੱਧੀਜੀਵੀ ਦੱਸਦੇ ਰਹਿੰਦੇ ਆ ਕਿ ਰੋਡਵੇਜ਼ ਬੰਦ ਹੈ, ਰੇਤਾ ਪ੍ਰਾਈਵੇਟ ਹੈ, ਕੇਬਲ ਪ੍ਰਾਈਵੇਟ ਹੈ, ਬਿਜਲੀ ਪ੍ਰਾਈਵੇਟ ਹੈ ਤੇ ਮਹਿੰਗੀ ਦੇ ਰਹੇ ਆ, ਸ਼ਰਾਬ ਦੇ ਠੇਕੇ ਪ੍ਰਾਈਵੇਟ ਹੈ, ਸਰਕਾਰੀ ਹਸਪਤਾਲਾਂ ਦਾ ਬੇੜਾ ਗਰਕ ਹੈ, ਸਰਕਾਰੀ ਕਾਲਜਾਂ ਦਾ ਬੇੜਾ ਗਰਕ ਹੈ,
ਬੱਸਾਂ ਦਾ ਨੈਕਸਸ ਤੋੜੋ 5-500 ਬੱਸ ਜਿਹੜਾ ਇੱਕ ਬੰਦਾ ਚਲਾਉਂਦਾ ਅਰਬਾਂ ਰੁਪਈਆ ਉਹਨਾਂ ਨੂੰ ਸਾਲ ਦਾ ਆਉਂਦਾ ਉਹ ਸਰਕਾਰ ਨੂੰ ਨਹੀਂ ਆ ਸਕਦਾ ਛੋਟੇ ਛੋਟੇ ਪਰਮਿਟ ਮੈਂ ਨਹੀਂ ਕਹਿੰਦਾ ਕਿਸੇ ਦਾ ਰੁਜ਼ਗਾਰ ਖੋ ਕਿਸੇ ਦੀ ਇੱਕ ਲਿਮਟ ਹੋਣੀ ਚਾਹੀਦੀ ਸੀ ਇੱਕ ਬੱਸ ਚਲਾ ਸਕਦਾ ਦੋ ਬੱਸਾਂ ਚਲਾ ਸਕਦਾ 500-500 ਬੱਸ ਵਾਲਿਆਂ ਦਾ ਨੈਕਸਸ ਤੁਸੀਂ ਤੋੜਿਆ ਕਿਉਂ ਨਹੀਂ ਰੋਡਵੇ ਸ਼ੁਰੂ ਕਰੋ ਇਹਨਾਂ ਨੂੰ ਬੰਦ ਕਰਕੇ ਅਰਬਾਂ ਰੁਪਈਆ ਆਊਗਾ ਤੁਹਾਨੂੰ ਰੇਤਾ ਸਰਕਾਰੀ ਕਰੋ ਨਾਲੇ ਨੌਜਵਾਨਾਂ ਨੂੰ ਕੰਮ ਮਿਲੂਗਾ ਨੌਕਰੀਆਂ ਮਿਲਣਗੀਆਂ ਨਾਲੇ ਕਰੋੜਾਂ ਰੁਪਈਆ ਸਰਕਾਰ ਦੇ ਖਾਤੇ 'ਚ ਆਊਗਾ ਸ਼ਰਾਬ ਦੇ ਠੇਕੇਦਾਰ ਜੇ ਅਰਬਾਂ ਰੁਪਈਆ ਸ਼ਰਾਬ ਵੇਚ ਕੇ ਪੰਜਾਬ 'ਚ ਕਮਾ ਸਕਦੇ ਆ ਫਿਰ ਸਰਕਾਰੀ ਠੇਕੇ ਕਿਉਂ ਨਹੀਂ ਹੋ ਸਕਦੇ ਬਿਜਲੀ ਪ੍ਰਾਈਵੇਟ ਬਣਾ ਕੇ ਸਾਰੇ ਹਿੰਦੁਸਤਾਨ 'ਚ ਸਭ ਨੂੰ ਮਹਿੰਗੀ ਦੇ ਕੇ ਪੰਜਾਬੀਆਂ ਨੂੰ ਵੇਚ ਰਹੇ ਆ ਜੇ ਉਹ ਬਿਜਲੀ ਵਾਲੀਆਂ ਬਾਹਰਲੇ ਸੂਬਿਆਂ 'ਚੋਂ ਫਰਮਾ ਆ ਕੇ ਪ੍ਰਾਈਵੇਟ ਇਹ ਪੈਸੇ ਐਨੇ ਨੇ ਕਮਾ ਸਕਦੇ ਅਰਬਾਂ ਕਰੋੜਾਂ ਰੁਪਈਏ ਅਤੇ ਉਹ ਪੈਸਾ ਸਰਕਾਰ ਨੂੰ ਨਹੀਂ ਆ ਸਕਦਾ ਜਿਹੜੇ ਚੈਨਲ ਬਣਾਓ ਐਡ ਕਰਨ ਲਈ ਜੇ SGPC ਆਪਣਾ ਚੈਨਲ ਬਣਾ ਕੇ ਕਰੋੜਾਂ ਰੁਪਈਏ ਕਮਾ ਸਕਦੀ ਆ ਤਾਂ ਫਿਰ ਸਰਕਾਰ ਆਪਣੇ ਚੈਨਲ ਕਿਉਂ ਨਹੀਂ ਬਣਾ ਸਕਦੀ ਇਹਨਾਂ ਚੀਜ਼ਾਂ 'ਤੇ ਧਿਆਨ ਕਿਉਂ ਨਹੀਂ ਦੇ ਸਕਦੀ ਅਸਲੀਅਤ ਇਹ ਹੈ ਕਿ ਜਿੰਨੇ ਕਾਰੋਬਾਰ ਆ ਉਹਨਾਂ ਦੇ ਵਿੱਚ ਮੰਤਰੀ MLA ਆਪਣੀਆਂ ਭਾਈਵਾਲੀਆਂ ਪਾਉਂਦੇ ਆ ਜਿਸ ਤਰ੍ਹਾਂ ਪਹਿਲੇ ਪਾਉਂਦੇ ਸੀ 15-20 ਸਾਲ ਤੋਂ ਸਰਕਾਰਾਂ ਦੇ ਆਗੂਆਂ ਦਾ ਧਿਆਨ ਸਰਕਾਰੀ ਰੈਵਨਿਊ ਵੱਲ ਰਿਹਾ ਹੀ ਨਹੀਂ ਉਹਨਾਂ ਦਾ ਧਿਆਨ ਸਰਕਾਰੀ ਰੈਵਨਿਊ ਵੱਲ ਨਾ ਹੋ ਕੇ ਸਿਰਫ ਆਪਣਾ ਰੈਵਨਿਊ ਵਧਾਉਣ ਵੱਲ ਜਿਹੜਾ ਉਹ ਤੁਰ ਪਿਆ ਵਾ ਪੰਜਾਬ ਡੁੱਬ ਗਿਆ ਪੰਜਾਬ ਡੁੱਬ ਰਿਹਾ ਵਾ ਲੋਕਾਂ ਦਾ ਗਲ ਘੁੱਟਣ ਨਾਲੋਂ MP MLA XMLA XMP ਇਹਨਾਂ ਦੀਆਂ ਪੈਨਸ਼ਨਾਂ ਤੇ ਤਨਖਾਹਾਂ ਬੰਦ ਕਰੋ ਜਿੰਨਾ ਚਿਰ ਪੰਜਾਬ ਲੀਹ ਦੇ ਉੱਤੇ ਨਹੀਂ ਆਉਂਦਾ ਇਹ ਲੋਕਾਂ ਟਾਰਾ ਮਾਰਦੇ ਆ ਕਿ ਲੋਕਾਂ ਲਈ ਜੀਣਾ ਲੋਕਾਂ ਲਈ ਮਰਨਾ ਪੰਜਾਬ ਦੀ ਤਰੱਕੀ ਕਰਨੀ ਫਿਰ ਇਹਨਾਂ ਦਾ ਫਰਜ਼ ਨਹੀਂ ਹੈ ਤਿਲ ਫੋਲੇ ਦੇ ਵਿੱਚ ਯੋਗਦਾਨ ਪਾਉਣ ਇਹਨਾਂ ਦੀਆਂ ਪੈਨਸ਼ਨਾਂ ਤਨਖਾਹਾਂ ਕਿਉਂ ਨਹੀਂ ਬੰਦ ਕਰਦੇ ਮੈਂ ਅਖੀਰ 'ਚ ਕੈਪਟਨ ਅਮਰਿੰਦਰ ਸਿੰਘ ਜੀ ਤੁਹਾਨੂੰ ਇਹ ਕਹਿ ਕੇ ਪੰਜਾਬ ਦੇ ਲੋਕਾਂ ਵੱਲੋਂ ਅਤੇ ਪੰਜਾਬ ਵੱਲੋਂ ਪੁੱਛਣ ਲੱਗਾ ਕਿ ਕਿੰਨੀ ਕੁ ਦੇਰ ਸਾਡੇ ਹਾਲਾਤ ਹੁੰਦੇ ਰਹਿਣੇ ਆ ਕਿ ਜ਼ੁਬਾਨ ਤੋਂ ਖੋਲ ਜ਼ੁਬਾਨ ਤੋਂ ਖੋਲ ਨਜ਼ਰ ਤੋਂ ਮਿਲਾ ਜਵਾਬ ਤੋਂ ਦੇ ਪੰਜਾਬ ਕਿਤਨੀ ਵਾਰ ਲੁੱਟਾ ਹੈ ਮੁਝੇ ਹਿਸਾਬ ਤੋਂ ਦੇ For more news updates and entertainment videos, please subscribe our channel. For all latest notification, don't forget to press the bell icon.